मम्मी मम्मी आ लो गोलियां ले लो। ठीक हो जाऊंगी लवप्रीत, मैं ठीक हो जाऊंगी। तुसी ठीक हो मम्मी, आ दवाई लो। तुसी मम्मी दवाई तो टाइम सिर लेंदे नहीं हैगे, ठीक किवें होंगे? लवप्रीत मैं नहीं ठीक होंगी, मेरा तो यह दिमाग हिल जाना, मैनू नींद कदों आऊगी मम्मी? नींद कदों आऊगी? जिहड़ी डॉक्टर ने दवाई दित्ती है ना, तुसी टाइम सिर नहीं लैंदे हैगे, तुसी ठीक हो जाओगे। डॉक्टर ने कहा बस थोड़ी जी टेंशन है। मैं उदो ठीक होना जो प्रीत अपने सहुरे चले गई, तक ठीक होना लवप्रीत। मैनू बेचारा कित्थों तन लख दा हीला करना। मम्मी तुसी ऐ करोगे ना थोड़ी सेहत ज्यादा बिगड़ जूगी, जो डॉक्टर ने कही दिता भी सब कुछ ठीक हो जूगा, दवाई तो तुसी प्रॉपर लैंदे नहीं, नाले तुसी प्रीत की फिक्र कानू करदे हो। मैं वेखदी हां तारी नाल गल करके कितों ना कितों पैसे दा इंतजाम करके ना उहदे सहुरिआं तक पहुंचा दिंदे आ, बस फिर वरिंदर उहनूं घरे लै जूगा। करदे ही लै मेरी धी, नहीं मेरी मौत पक्की आ। मेरी धी दा घर पट्ट हो जाणा लवप्रीत, मेरी धी दा घर पट्ट हो जाणा। मेरे सिर नूं नहीं पता लगदा वा, मैं नींद नहीं आउंदी। मम्मी हाए तुसीं पओ, पै जाओ पै के नींद नहीं आउंदी। पैसियां दा हीला कर दो, मेरी धी दा बार हाए, मेरी धी दा बार खुलदा रह जूगा। हाए तारी बेपत तारी, प्रीत नू बसा दे। हाए हाए मेरी धी दा घर पट्ट हो गया, मेरी धी दा घर पट्ट हो गया। रब्बा हो रब्बा, मेरी धी दा घर बसा दे। हाए मम्मी दी हालत मेरे तो वेखी नहीं जाती, दवाई नाल तो कोई भी असर नहीं होया। डॉक्टर ने कहा सी दवाई लऊगी तो नींद आ जूगी, दो रातां हो गई मम्मी सुती भी नहीं। कीती तो मम्मी ने मेरे नाल बहुत माड़ी है, पर मेरे कोल भी दिल है, पत्थर नहीं हैगा। तारी नूं कह के पैसों का अरेंजमेंट कर दी हाँ 3 लाख का, प्रीत अपने घरे जाऊगी ताई मम्मी ठीक होगी। तू किधर? थोड़े कोल ही आंदी सी, आ गए तुसी? आ गया मैं तां, मां के मैं होना। तारी मम्मी दी सेहत तां बहुत खराब है, ओ देखो, नाले मैनू तां नहीं लगदा भी दवाई दा कोई असर होना मम्मी ते। यार बड़ा औखा होया, हुण किहड़े डाक्टर नूं दिखाईए फिर? तारी किसे भी डाक्टर नूं दिखाउण दा कोई फायदा नहीं, क्योंकि जिहड़ी मम्मी दे दिमाग ते टेंशन पई है ना, उहदा डाक्टर नहीं हल कर सकदे, उहदा हल सिर्फ आपां ही कर सकदे आ। आपां किवें हल कर सकदे आ लवप्रीत, जे आपणे तों हल हुंदा हुंदा तां हुण नूं करना दिंदे, इह डाक्टरी इलाज आ उही करनगे। तुसीं समझण दी कोशिश क्यों नहीं करदे मैं की गल कह ਤੁਸੀਂ ਸਮਝਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੇ ਵੀ ਮੈਂ ਕੀ ਗੱਲ ਕਹਿਣਾ ਚਾਹੁੰਦੀ ਹਾਂ? ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਵੀ ਮੰਮੀ ਨੂੰ ਸਿਰਫ ਇਹੀ ਟੈਨਸ਼ਨ ਹੈ ਵੀ ਪ੍ਰੀਤ ਬਾਹਰ 'ਚ ਬੈਠੀ ਆ, ਆਪਾਂ ਨੂੰ ਕਿਵੇਂ ਨਾ ਕਿਵੇਂ 3 ਲੱਖ ਦਾ ਪ੍ਰਬੰਧ ਛੇਤੀ ਕਰਨਾ ਪੈਣਾ। ਉਹ ਟੈਨਸ਼ਨ ਇਹਨੂੰ ਇਕੱਲੀ ਨੂੰ ਥੋੜ੍ਹੀ ਆ, ਆਪਾਂ ਨੂੰ ਵੀ ਹੈ, ਆਪਣੀ ਕੁਛ ਲੱਗਦੀ ਨਹੀਂ ਉਹ। ਹਾਂ ਆਪਾਂ ਨੂੰ ਸਾਰਿਆਂ ਨੂੰ ਹੈਗੀ ਹੈ ਟੈਨਸ਼ਨ, ਪਰ ਆਪਾਂ ਥੋੜ੍ਹੇ ਸਮਝਦੇ ਹਾਂ, ਮੰਮੀ ਨਹੀਂ ਸਮਝਦੀ। ਨਾਲੇ ਜਿਹੜੇ ਬੰਦੇ ਨਾਲ ਕਦੇ ਇਹੋ ਜਿਹੀ ਘਟਨਾ ਵਾਪਰੀ ਨਹੀਂ ਨਾ ਹੁੰਦੀ, ਉਹਨੂੰ ਐਵੇਂ ਹੀ ਲੱਗਦਾ ਹੁੰਦਾ ਮੰਮੀ ਬਹੁਤ ਡਿਪਰੈਸ਼ਨ 'ਚ ਨੇ, ਕਿਤੇ ਇਹ ਨਾ ਹੋਵੇ ਵੀ ਸੱਚੀ ਉਹਨਾਂ ਦਾ ਇਲਾਜ ਕਰਾਉਣਾ ਪੈ ਜੇ। ਤਾਰੀ ਮੈਂ ਨਾ ਕੁਛ ਸੋਚਿਆ ਸੀਗਾ, ਇਹਦਾ ਇੱਕੋ ਹੀ ਹੱਲ ਹੈ, ਹੁਣ ਛੇਤੀ ਤੋਂ ਛੇਤੀ ਪੈਸਿਆਂ ਦਾ ਅਰੇਂਜ ਕਰਕੇ ਪ੍ਰੀਤ ਦੀ ਸੱਸ ਨੂੰ ਦੇ ਕੇ ਆਓ ਅਤੇ ਪ੍ਰੀਤ ਨੂੰ ਉਹ ਲੈ ਜਾਣਾ ਇੱਥੋਂ। ਲਵਪ੍ਰੀਤ ਤਾਂ ਆਹੀ ਗੱਲ ਚੱਕ ਲੈਂਦੀ ਹੈ, ਜੇ ਮੇਰਾ ਜੀ ਨਾ ਕਰਦਾ ਹੋਵੇ ਉਹ ਪੈਸੇ ਆਉਣਗੇ ਕਿੱਥੋਂ ਯਾਰ, ਇਹ ਤਾਂ ਦੱਸ ਦੇ। ਮੇਰੇ ਪੇਕਿਆਂ ਤੋਂ? ਨਾ ਕਿੱਥੋਂ ਆਉਣਗੇ ਤੇਰੇ ਪੇਕਿਆਂ ਤੋਂ, ਉਦੋਂ ਤਾਂ ਮੈਨੂੰ ਸੁਣਾਈ ਜਾਂਦੀ ਤੀ, ਕਹਿੰਦੀ ਤੁਸੀਂ ਤਾਂ ਮੇਰੇ ਪੇਕਿਆਂ ਨੂੰ ਕਹਿੰਦੇ ਹੋ, ਮੇਰੇ ਪੇਕਿਆਂ ਨੂੰ ਕਹਿੰਦੇ, ਹੁਣ ਕਿਵੇਂ ਆ ਜਾਣਗੇ ਪੈਸੇ? ਉਦੋਂ ਮੇਰੇ ਦਿਮਾਗ 'ਚੋਂ ਇਹ ਗੱਲ ਨਿਕਲ ਗਈ ਸੀ ਵੀ ਤੁਸੀਂ 3 ਲੱਖ ਰੁਪਈਆ ਵੱਧ ਦਿੱਤਾ ਸੀ ਉਧਾਰ, ਵੀ ਤਾਂ ਕਿ ਮੇਰੇ ਮੰਮੀ ਡੈਡੀ ਉਹ ਆੜਤੀਆਂ ਦਾ ਪੈਸੇ ਮੋੜ ਸਕਣ। ਉਹ ਪਰ ਹੁਣ ਤਾਂ ਤੈਨੂੰ ਸਮਝ ਲੱਗ ਗਈ ਨਾ ਵੀ ਕਿਹੜੇ ਪੈਸੇ ਮੰਗਦੇ ਤੀ, ਪਰ ਹੁਣ ਮੈਨੂੰ ਵੀ ਇਹ ਸਮਝ ਲੱਗ ਗਈ ਵੀ ਮੈਂ ਤੇਰੇ ਤੋਂ ਗੱਲਾਂ ਨਹੀਂ ਸੁਣਨੀਆਂ, ਕੋਈ ਲੋੜ ਨਹੀਂ ਉਹਨਾਂ ਤੋਂ ਪੈਸੇ ਫੜ ਕੇ ਲਿਆਉਣ ਦੀ। ਕੋਈ ਨਾ ਉਹਨਾਂ ਟਾਈਮ ਦਵਾਈ ਦਵਾਈ ਚੱਲੂ ਮੈਂ ਮਾਂ ਨੂੰ। ਤਾਰੀ ਮੈਂ ਉਦੋਂ ਤਾਂ ਚੁੱਪ ਸੀ, ਮੈਨੂੰ ਐਂ ਸੀ ਵੀ ਗੱਲ ਛੋਟੀ ਜੀ ਇੱਥੇ ਹੀ ਖਤਮ ਹੋ ਜੂਗੀ, ਠੰਡੀ ਪੈ ਜੂਗੀ, ਮੈਨੂੰ ਐਂ ਥੋੜ੍ਹੀ ਪਤਾ ਸੀਗਾ ਵੀ ਮਾਮਲਾ ਐਡਾ ਵੱਧ ਜੂਗਾ। ਨਾਲੇ ਮੈਂ ਨਾ ਮੰਮੀ ਨੂੰ ਫੋਨ ਕੀਤਾ ਸੀਗਾ, ਮੰਮੀ ਕਹਿੰਦੀ ਜੀਰੀ ਜੂਰੀ ਤੁਲ ਗਈ ਹੁਣ, ਅਤੇ ਆੜਤੀਆ ਨੇ ਹਿਸਾਬ ਕਿਤਾਬ ਵੀ ਕਰਤਾ ਅਤੇ ਸਾਰੇ ਪੈਸੇ ਦਾ ਹੁਣ ਹੋ ਗਿਆ ਉਹਨਾਂ ਦਾ।
ਜਿਹੜੇ ਦੇਣੇ ਸੀ ਦੇਤੇ ਉਹਦੇ ਤੇ ਹੁਣ 3 ਲੱਖ ਰੁਪਈਆ ਆਪਾਂ ਨੂੰ ਬਹੁਤ ਆਸਾਨੀ ਨਾਲ ਮਿਲ ਸਕਦਾ ਹੈ। ਕੋਈ ਗੱਲ ਨਹੀਂ, ਜੇ ਤੁਸੀਂ ਚਾਹੁੰਦੇ ਹੋ ਨਾ ਦਿਲੋਂ ਵੀ ਮੇਰੇ ਮੰਮੀ ਡੈਡੀ ਦੀ ਹੈਲਪ ਕੀਤੀ ਸੀ ਤੁਸੀਂ ਨੇ, ਆਪਾਂ ਜਦੋਂ ਆਪਣਾ ਹੱਥ ਸੈੱਟ ਹੋਏ ਨਾ ਦੁਬਾਰੇ ਉਹਨਾਂ ਨੂੰ ਪੈਸੇ ਦੇ ਦਾਂਗੇ, ਪਰ ਇੱਕ ਵਾਰ ਤਾਂ ਮੈਂ ਪੈਸੇ ਲੈ ਕੇ ਆਊਂਗੀ ਜ਼ਰੂਰ, ਤਾਂ ਕਿ ਮੈਂ ਪ੍ਰੀਤ ਦੀ ਸੱਸ ਨੂੰ 3 ਲੱਖ ਰੁਪਈਆ ਦੇ ਸਕਾਂ ਅਤੇ ਪ੍ਰੀਤ ਦੀ ਜ਼ਿੰਦਗੀ ਸੁਧਾਰ ਸਕਾਂ। ਇਹੀ ਗੱਲ ਮੈਂ ਤੈਨੂੰ ਕਹਿੰਦਾ ਸੀ ਉਦੋਂ, ਤੇਰੇ ਪੱਲੇ ਨਹੀਂ ਪਈ, ਹੁਣ ਸਾਨੂੰ ਲੋੜ ਨਹੀਂ ਉਹ ਪੈਸਿਆਂ ਦੀ, ਦਿੱਤੇ ਦੀ ਨਾ ਬਸ ਸਮਝ ਲਾ ਦਾਨ ਹੀ ਹੈ, ਅਸੀਂ ਨਹੀਂ ਚਾਹ ਨਾ ਸਾਨੂੰ ਲੋੜ ਹੈ, ਆਹ 2-4 ਦਿਨਾਂ ਤੱਕ ਆਪਣੀ ਜੀਰੀ ਵਿਖ ਜੂਗੀ, ਆ ਕੇ ਆਪੇ ਕਰਕੇ ਹਿਸਾਬ ਆੜਤੀ ਨਾਲ ਨਿਬੜ ਆਊਂ ਮੈਂ ਸਾਰਾ ਕੁਛ। ਇੰਨਾ ਟਾਈਮ ਨਹੀਂ ਮੈਂ ਰੁਕ ਸਕਦੀ, ਮੰਮੀ ਦੀ ਹਾਲਤ ਮੇਰੇ ਤਾਂ ਨਹੀਂ ਵੇਖੀ ਜਾ ਰਹੀ, ਮੰਮੀ ਨੇ ਮੰਨਿਆ ਮੇਰੇ ਨਾਲ ਬਹੁਤ ਕੁਛ ਕੀਤਾ ਹੁਣ ਤੱਕ, ਪਰ ਮੈਂ ਮੰਮੀ ਵਰਗੀ ਨਹੀਂ ਨਾ ਹੈਗੀ, ਜੇ ਮੈਂ ਮੰਮੀ ਵਰਗੀ ਬਣ ਗਈ ਤਾਂ ਫਿਰ ਮੇਰੇ ਦੇ ਵਿੱਚ ਅਤੇ ਮੰਮੀ ਦੇ ਵਿੱਚ ਕੋਈ ਫਰਕ ਨਹੀਂ ਰਹਿ ਜਾਣਾ, ਅਤੇ ਨਾਲੇ ਰਿਸ਼ਤੇਦਾਰ ਕੀ ਕਹਿਣਗੇ ਵੀ ਔਖੇ ਟਾਈਮ ਦੇ ਵਿੱਚ ਭਾਬੀ ਇੰਨਾ ਕਿ ਵੀ ਨਹੀਂ ਕੰਮ ਆ ਸਕੀ ਪ੍ਰੀਤ ਦੇ। ਮੈਨੂੰ ਤਾਂ ਤੁਹਾਡੀ ਨਹੀਂ ਸਮਝ ਆਉਂਦੀ, ਕਿਤੇ ਛੇਤੀ ਦਿਆ ਹੋਣ ਲੱਗ ਜਾਂਦੀ ਤੂੰ, ਤੇ ਕਦੇ ਛੇਤੀ ਉਹਦੇ ਸਿਰ ਚੜ ਜਾਂਦੇ ਆ ਵੀ ਉਹਦੇ ਵਰਗੀ ਮਾੜੀ ਹੈ ਕੋਈ ਨਹੀਂ। ਜਿਵੇਂ ਵੀ ਹੈ ਮੇਰੀ ਗੱਲ ਲਾਸਟ ਇੱਕ ਹੀ ਹੈ ਵੀ ਬਸ ਤੂੰ ਪਿੰਡ ਨਹੀਂ ਜਾਣਾ ਅਤੇ ਨਾ ਹੀ ਉੱਥੋਂ ਪੈਸੇ ਲੈ ਕੇ ਆਉਣੇ, ਮੁੜ ਕੇ ਮੈਂ ਕਲੇਸ਼ ਉਹਦੇ ਸੁਣਦਾ ਰਹਿ ਜਾਂਦਾ, ਤੁਹਾਡੀਆਂ ਕਦੇ ਤੇਰੀਆਂ ਸੁਣਾ ਕਦੇ ਮਾਂ ਦੀਆਂ ਸੁਣਾ, ਉਹ ਕਹੂਗੀ ਚੱਕ ਕੇ ਫਿਰ ਆਪਦੇ ਪਿੰਡ ਵੱਗ ਗਈ, ਫਿਰ ਉਹੀ ਗੱਲ, ਫਿਰ ਉਹ ਲਿਖਤ ਲਿਖਿਆ ਉਹ। ਮੰਮੀ ਨੂੰ ਨਹੀਂ ਪਤਾ ਇਸ ਗੱਲ ਦਾ, ਮੰਮੀ ਨੂੰ ਇਸ ਗੱਲ ਦਾ ਨਹੀਂ ਪਤਾ ਵੀ ਤੁਸੀਂ 3 ਲੱਖ ਰੁਪਈਆ ਵੱਧ ਦਿੱਤਾ, ਮੰਮੀ ਨੂੰ ਸਿਰਫ ਇਸ ਗੱਲ ਦਾ ਪਤਾ ਵੀ ਜਿਹੜਾ 5 ਲੱਖ ਰੁਪਈਆ ਮੇਰੇ ਮਾਂ ਪਿਓ ਨੇ ਦਿੱਤਾ ਤੁਸੀਂ ਉਹੀ ਵਾਪਸ ਕੀਤਾ, 3 ਲੱਖ ਵੱਧ ਦਾ ਕਿਹਨੂੰ ਪਤਾ ਵੀ ਪ੍ਰੀਤ ਵਾਲੇ ਕਿੱਥੇ ਗਏ। ਚੱਲ ਉਹ ਨਹੀਂ ਪਤਾ, ਐਂ ਤਾਂ ਪਤਾ ਲੱਗੂਗਾ ਵੀ ਤੂੰ ਪਿੰਡ ਗਈ ਹੋਈ ਆ, ਫਿਰ ਵੀ ਤਾਂ ਕਲੇਸ਼ ਹੋਊਗਾ ਘਰੇ। ਕੋਈ ਗੱਲ ਨਹੀਂ, ਪੈਸਿਆਂ ਦਾ ਇੰਤਜ਼ਾਮ ਹੋਣਾ ਚਾਹੀਦਾ, ਮੰਮੀ ਆਪੇ ਸੈੱਟ ਹੋ ਜੂਗੀ। ਮੈਂ ਤੈਨੂੰ ਇੱਕ ਵਾਰੀ ਕਹਿਤਾ ਨਾ ਸੁਣਾਤੀ ਗੱਲ, ਤੈਨੂੰ ਲੋੜ ਨਹੀਂ ਚੁੱਪ ਕੇ ਘਰੇ ਬਹਿ ਜਾ, ਪੈਸੇ ਕਿਤੋਂ ਮਰਜ਼ੀ ਲਿਆਈਏ ਨਾ ਲਿਆਈਏ ਅਸੀਂ ਆਪ ਹੀ ਦੇਖਾਂਗੇ, ਜਾਂ ਵਗ ਜਾਂਦਰ ਹੁਣ ਹੁਣ ਛੇਤੀ ਪੈਸੇ ਲਿਆਉਣ ਵਾਲੀ ਹੋ ਗਈ। ਉਦੇ ਮੈਂ ਕਿਹਾ ਉਦੇ ਤਾਂ ਸਮਝ ਨਹੀਂ ਆਇਆ ਤੇਰੇ, ਹੁਣ ਜਦੋਂ ਸਿਆਪਾ ਪੈ ਗਿਆ ਬਾਅਦ 'ਚ ਤੂੰ ਲਿਆ ਪੈਸੇ। ਉਹ ਕੁਲਦੀਪ ਕੌਰ ਕਿਉਂ ਪਿਆ ਫਰਕ ਮਾੜਾ ਮੋਟਾ, ਠੀਕ ਹੈ ਹੁਣ? ਹੈਲੋ, ਠੀਕ ਹੈ ਹੁਣ ਅੱਗੇ ਨੂੰ? ਕਿੱਥੋਂ ਠੀਕ ਹੈ, ਮੈਂ ਨਹੀਂ ਠੀਕ ਹੋਣਾ, ਹੁਣ ਤਾਂ ਰੱਬ ਘਰ ਜਾ ਕੇ ਠੀਕ ਹੋਊਂਗੀ। ਉਹ ਨਹੀਂ ਨਹੀਂ, ਤੂੰ ਐਵੇਂ ਨਾ ਟੈਨਸ਼ਨ ਕਰਿਆ ਕਰ, ਐਡੀ ਛੇਤੀ ਕਿਸ ਨਹੀਂ ਹੁੰਦਾ ਤੈਨੂੰ, ਉਹੀ ਹੋ ਗਿਆ ਮੇਰਾ ਦਿਲ ਅੰਦਰੋਂ ਅੰਦਰੀ, ਪਤਾ ਨਹੀਂ ਕੀ ਹੋਈ ਜਾਂਦਾ ਦਿਲ ਨੂੰ। ਉਹ ਕੁਛ ਨਹੀਂ ਹੁੰਦਾ, ਐਵੇਂ ਟੈਨਸ਼ਨ ਪਾਈ ਬੈਠੀ ਤੂੰ ਪੈਸਿਆਂ ਦੀ, ਮੇਰੀ ਗੱਲ ਸੁਣ ਲੈ, ਧਿਆਨ ਨਾਲ ਗੱਲ ਸੁਣ, ਆੜਤੀ ਕੋਲੋਂ ਮੈਂ ਸਾਰਾ ਕੁਛ ਗੱਲਬਾਤ ਕਰਿਆ ਉਹਦੇ ਨਾਲ, ਉਹ ਤੋਂ ਲੈ ਲਾਂਗੇ ਆਪਾਂ। ਹਾਏ ਲੈਓ ਛੇਤੀ, ਮੇਰੀ ਫਿਰ ਧੀ ਦੀ ਸੱਸ ਨੂੰ ਦਿਓ, ਉਹ ਤਾਂ 6 ਲੱਖ ਰੁਪਈਆ ਮੰਗਦੀ ਆ। ਉਹ ਤੇਰੀ ਧੀ ਦੀ ਸੱਸ ਨੂੰ ਵੀ ਸਾਰਾ ਕੁਛ ਸਮਝਾ ਦਿਆਂਗੇ, ਨਾਲੇ ਤੇਰੀ ਧੀ ਨੂੰ ਵੀ ਤੋਰ ਦਿਆਂਗੇ, ਇਕੱਲੀ ਤੇਰੀ ਧੀ ਨਹੀਂ ਮੇਰੀ ਵੀ ਧੀ ਹੈ, ਬਹੁਤ ਫਿਕਰ ਹੈ, ਤੂੰ ਐਵੇਂ ਨਾ ਚਿੰਤਾ ਕਰ, ਹੁਣ ਤੂੰ ਦਿਲ ਸਿੱਟ ਕੇ ਨਾ ਬੈਠ, ਤੂੰ ਤਾਂ ਇੰਨੀ ਲੜਦੀ ਹੁੰਦੀ ਸੀ, ਤੂੰ ਹੋਰ ਹੀ ਜੱਬਣ 'ਚ ਬਹਿ ਗਈ। ਹਾਏ ਉਹਦੀ ਸੱਸ 6 ਲੱਖ ਰੁਪਈਆ ਮੰਗਦੀ ਸੀ, 6 ਲੱਖ ਦਾ ਪ੍ਰਬੰਧ ਕਰਨਾ ਆਪਾਂ ਨੇ, ਕਿੱਥੋਂ ਕਰਾਂਗੇ? ਹਾਏ ਮੇਰੀ ਧੀ ਦਾ ਘਰ, ਮੇਰੀ ਧੀ ਦਾ ਘਰ ਉੱਜੜ ਜਾਣਾ। ਉਹ ਕਰ ਦਿਆਂਗੇ ਸਭ ਕੁਛ, ਤੇਰੀ ਧੀ ਦੀ ਸੱਸ ਕਿਧਰੇ ਨਹੀਂ ਜਾਂਦੀ, ਨਾਲੇ ਬੁੜੀਆਂ ਤਾਂ ਕਰਦੀਆਂ ਹੀ ਹੁੰਦੀਆਂ, ਜਦੋਂ 3 ਲੱਖ ਦਾ ਤਾਂ ਰੌਲਾ ਪਿਆ, 3 ਲੱਖ ਲਿਆਂਦਾ ਸੀ ਪ੍ਰੀਤ ਨੇ, ਆਪਾਂ 6 ਲੱਖ ਕਿਉਂ ਦੇਵਾਂਗੇ? ਦੇ ਦਿਆਂਗੇ ਹੁਣ 3 ਲੱਖ ਰੁਪਈਆ ਉਹਨੂੰ। ਉਹ ਜਨਾਨੀ ਬਹੁਤ ਡਾਢੀ ਆ, ਉਹ ਕਿਧਰੇ ਨਹੀਂ ਕੁਛ ਹੁੰਦਾ, ਐਂ ਤਾਂ ਬੁੜੀਆਂ ਮਾਰਦੀਆਂ ਰਹਿੰਦੀਆਂ ਨੇ ਪਕਾਈ। ਮੇਰੀ ਧੀ ਨੂੰ ਵਾੜਨ ਨਹੀਂ ਦਿੰਦੀ ਘਰ। ਲੈ ਹੱਦ ਹੋ ਗਈ, ਉਹ ਵਰਿੰਦਰ ਇੰਨਾ ਸਿਆਣਾ ਹੈ, ਇੰਡੀਆਂ ਗੱਲਾਂ ਨਹੀਂ ਹੈਗੀਆਂ ਜਿਵੇਂ ਤੂੰ ਕਹਿੰਦੀ ਹੈ, ਹੁਣ 3 ਲੱਖ ਦਾ ਇੰਤਜ਼ਾਮ ਕਰ ਲਾਂਗੇ, ਉਹ ਤੂੰ ਦਿਮਾਗ ਤੋਂ ਬੋਝ ਲਾ ਦੇ ਆਪਦਾ। ਮੈਨੂੰ ਤਾਂ ਉਹਨਾਂ ਦੀ ਨਹੀਂ ਸਮਝ ਆਈ ਵੀ ਨਾ ਲਵਪ੍ਰੀਤ ਦੀ ਆ ਨਾ ਤਾਰੀ, ਵੀ ਗਏ ਕਿੱਥੇ ਆ ਦੋਨੇ ਜਾਣੇ? ਦੱਸ ਜਿੰਨਾ ਚਿਰ ਇਹਨੂੰ ਪੈਸਿਆਂ ਦਾ ਇੰਤਜ਼ਾਮ ਨਹੀਂ ਕਰਦੇ, ਉਨਾ ਚਿਰ ਇਹਦਾ ਦਿਮਾਗ ਨਹੀਂ ਸੈੱਟ ਹੁੰਦਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਬਾਗ ਕਿੱਧਰ ਗਏ ਦੋਨੇ ਜਾਣੇ? ਤਾਰੀ ਕਿੱਥੇ ਵੱਗ ਗਿਆ ਸੀ ਤੂੰ? ਮੈਂ ਕਿੱਥੇ ਜਾਣਾ ਬਾਪੂ? ਯਾਰ ਬਾ, ਉਹ ਜਿਹੜਾ 3-4 ਦਿਨਾਂ ਤੋਂ 21 ਸਿਆਪਾ ਪੜਿਆ ਉਹੀ ਨਿਬੇੜਦਾ ਫਿਰਦਾ ਮੈਂ ਤਾਂ, ਬਸ ਉਹੀ ਘੁੰਮੀ ਜਾਂਦਾ ਦਿਮਾਗ 'ਤੇ, ਨਾ ਆਪ ਸੌਂਦੀ ਹੈ ਨਾ ਮੈਨੂੰ ਸੌਣ ਦਿੰਦੀ ਆ, ਸਾਰੀ ਰਾਤ ਬੋਲੀ ਗਈ ਆ, ਬੁੜ ਬੁੜ ਕਰੀ ਗਿਆ, ਹੁਣ ਜੇ ਸੌਂਦਿਆਂ ਤਾਂ ਵੀ ਦਿਮਾਗ ਜਾਗਦਾ ਰਹਿੰਦਾ, ਟੈਨਸ਼ਨ ਚੜੀ ਪਈ ਆ ਦਿਮਾਗ 'ਤੇ, ਜੇ ਨਾ ਆਪਾਂ ਇਲਾਜ ਕਰਾਇਆ ਇਹਦਾ ਦਿਮਾਗ ਫੜ ਜੂ ਤੇਰੀ ਮਾਂ ਦਾ। ਆ ਦੀਪੇ ਕੇ ਬੁੜੇ ਦਾ ਆਹੀ ਹਾਲਤ ਹੀ, ਮੈਂ ਉਹਨੂੰ ਪੁੱਛਿਆ ਉਹਨੇ ਧਨੌਲੇ ਤੋਂ ਦਵਾਈ ਦਵਾਉਣੇ, ਉੱਥੇ ਦਿਖਾ ਲਿਆਉਣੇ ਆ। ਸੱਚੀ ਤਾਰੀ, ਧਰਮ ਨਾਲ ਜੇ ਤੂੰ ਸਹੀ ਪੁੱਛੇ ਨਾ, ਜਿੱਦਣ ਦੀ ਇਹ ਲੜਨੋਂ ਹਟੀ ਹੈ ਉਦੋਂ ਦਾ ਮਾੜਾ ਜਿਹਾ ਹੁਣ ਤਾਂ ਦਿਮਾਗ ਸੈੱਟ ਹੈ, ਪਰ ਜੇ ਇਹਦੇ ਕਿ ਨਹੀਂ ਦੇਖਦੇ ਵੀ ਇਹ ਟੈਨਸ਼ਨ ਇੰਨੀ ਲੈ ਗਈ ਕਿ ਕੁੜੀ ਬਾਰ 'ਚ ਬਹਿ ਗਈ, ਹੁਣ ਪਤਾ ਨਹੀਂ ਕੀ ਹੋਊਗਾ, ਇਹਦੇ ਵੀ ਨਹੀਂ ਦੇਖਦੇ ਤਾਂ ਦਿਮਾਗ ਉਦੋਂ ਵੀ ਜ਼ਿਆਦਾ ਖਰਾਬ ਹੁੰਦਾ ਤਾਰੀ, ਅਤੇ ਕੋਈ ਨਾ ਕੋਈ ਆਪਾਂ ਨੂੰ ਹੱਲ ਤਾਂ ਕਰਨਾ ਹੀ ਪਊ, ਹੁਣ ਆੜਤੀਆਂ ਤੋਂ ਬਿਨਾਂ ਹੋਰ ਆਪਣਾ ਕੋਈ ਹੱਲ ਨਹੀਂ ਕਰ ਸਕਦਾ। ਸੱਚ ਆੜਤੀ ਤੋਂ ਜ਼ਿਆਦਾ ਆ, ਤੂੰ 30,000 ਕਦੋਂ ਫੜ ਲਿਆ ਉਹ ਤੋਂ?
हद हो गई पुत, वो लोड़ आ गया ऐ पुछदा जिवें मैं कोई आके शराब पीती हुंदी है। वो जीरी लवाउण वेले फड़ के लियाया सी, उदों कम करन वालिआं नूं दित्ता ते नाले फक पा लियांदी जी, तो फक वाले नूं नहीं सी देने। 30,000 रुपया विच ही अखर पखर हो गया। ਆਈ ਅੱਖਰ ਪੱਖਰ ਕਿਹੜੇ ਪਾਸੇ ਕਰਤਾ ਸਾਰਾ, 17-18,000 ਰੁਪਇਆ ਖਰਚਾ ਆਇਆ ਸੀ ਉਦੋਂ ਆਪਣਾ। ਤੈਨੂੰ ਲੱਗਦਾ 17-18? ਕੁਛ ਘਰੇ ਵੀ ਕਬੀਲਦਾਰੀ 'ਚ ਖਰਚਾ ਹੋ ਗਿਆ, ਕੁਛ ਉਹਨਾਂ ਨੂੰ ਸਾਰਿਆਂ ਨੂੰ ਦਿੱਤਾ, ਲੇਬਰ ਵਾਲਿਆਂ ਨੂੰ ਜਿਨ੍ਹਾਂ ਨੇ ਜੀਰੀ ਲਾਈ ਹੈ, ਜਿਨ੍ਹਾਂ ਤੋਂ ਫੱਕ ਲਈ ਹੈ। ਕੀ ਯਾਰ ਬਾਪੂ, ਦਾੜੀ ਨਾਲ ਮੁੱਛਾਂ ਵਧੀਆ ਪਈਆਂ ਨੇ, ਹਾਲੇ ਉਨੀ ਕਮਾਈ ਨਹੀਂ ਹੈਗੀ ਜਿੰਨਾ ਖਰਚਾ ਹੋਈ ਜਾਂਦਾ। ਉਹ ਤਾਂ ਹੁਣ ਦੀਂਦੇ ਆ ਪੁੱਤ, ਖਰਚਾ ਤਾਂ ਹੋਣ ਵਾਲਾ ਹੋ ਹੀ ਜਾਵੇ। ਆ ਜਿਹੜਾ ਕਲੇਸ਼ ਰਹਿੰਦਾ ਇਹ ਵੀ ਉਦੋਂ ਵੱਧ ਖਰਚਾ ਕਰਵਾ ਆਉਂਦਾ ਹੈ, ਬਿਨਾਂ ਮਤਲਬ ਤੋਂ ਹੀ ਸਿੰਜੜੀ ਛਿੜ ਗਈ ਆ 3,00,000 ਦੀ। ਚੱਲ ਇਹ ਤਾਂ ਛਿੜਨ ਵਾਲੀ ਛਿੜ ਗਈ, ਹੁਣ ਸਮੇਟਣੀ ਵੀ ਪਊਗੀ। ਉਹ ਮੈਂ ਤਾਂ ਆੜਤੀ ਲਵੇ ਗਿਆ ਸੀਗਾ। ਹੁਣ ਆੜਤੀ ਕੋਲ ਤੂੰ ਕਾਹਨੂੰ ਗਿਆ ਸੀ ਜਦੋਂ ਮੈਂ ਜਾਈ ਜਾਂਦਾ? ਪਰਸੋਂ ਤਾਂ ਮੈਂ ਜਾ ਕੇ ਆਇਆ ਉਹਦੇ ਕੋਲ, ਉਦੋਂ ਉਹਨੇ ਇੱਕ ਵਾਰੀ ਕਹਿਤਾ ਵੀ ਹਜੇ ਕੋਈ ਹੱਥ ਨਹੀਂ ਪੈਂਦਾ, ਫਿਰ ਆੜਤੀ ਨੂੰ ਤੰਗ ਕਰੀ ਜਾਂਦਾ। ਅਗਲਾ ਤਾਂ ਜਵਾਬ ਦਊਗਾ ਹੀ, ਉਹਦੇ ਨਾਲ ਸਮੇਟ ਤਾਂ ਸਾਰਾ, ਅਗਲਾ ਪਿਛਲਾ ਹਿਸਾਬ ਤਾਂ ਕਰ ਲਿਆ, ਹੁਣ ਉਹ ਨਮੇੜ ਕੇ ਆਇਆ। ਮੈਂ ਭਾਈ ਸਾਨੂੰ ਦੱਸ ਦੇ ਕਦੋਂ ਅਸੀਂ ਕਿੰਨੇ ਕਿੰਨੇ ਲੈ ਕੇ ਗਏ ਹਾਂ, ਮੈਨੂੰ ਪਰਚੀ ਬਣਾ ਕੇ ਦੇ। ਹੁਣ ਉਹਨੇ ਪਰਚੀ ਬਣਾ ਕੇ ਦਿੱਤੀ ਹੈ, ਤਾਂ ਹੀ ਮੈਂ ਤੈਨੂੰ ਪੁੱਛਿਆ ਵੀ 30,000 ਤੂੰ ਕਦੋਂ ਫੜ ਲਿਆ ਆ। ਹੁਣ ਸਾਰਾ ਦੇ ਲੈ ਕੇ ਉਹਦਾ 1,75,000 ਰੁਪਇਆ ਦੇਣਾ ਆਪਾਂ ਨੇ ਹਜੇ। ਹਜੇ 1,75,000 ਦੇਣਾ? ਹਾਂ, ਸਾਰੀ ਜੀਰੀ ਸਿੱਟ ਕੇ ਵੀ? ਉਹ ਜੀਰੀ ਨਹੀਂ, ਮਤਲਬ ਪਿਛਲਾ ਦੇਣਾ, ਆਹ ਜੀਰੀ ਦਾ ਜਿਹੜਾ ਕੁਛ ਆਊਗਾ ਕੱਟ ਕਟਾ ਕੇ ਫੇਰ ਕਰਾਂਗੇ ਬਾਕੀ ਦਾ। ਅੱਛਾ ਅੱਛਾ, ਪਿਛਲਾ ਸਾਰਾ 1,75,000 ਦੇਣਾ ਉਹਦਾ। ਵਾਗਰੂ ਵਾਗਰੂ, ਉਹ ਤਾਂ ਨਹੀਂ ਅੱਗੇ ਹਾਮੀ ਭਰਦਾ। ਉਹ ਚੱਲ ਕੋਈ ਨਹੀਂ, ਹੁਣ ਆਪਾਂ ਦੋਨੇ ਪਿਓ ਪੁੱਤ ਵਾਗ ਚੱਲਾਂਗੇ ਫਿਰ ਜੇ ਤੈਨੂੰ ਲੱਗਦਾ। ਨਹੀਂ ਮੈਂ ਆਪੇ ਇੰਤਜ਼ਾਮ ਕਰ ਲੈਂਦਾ, ਹਿਸਾਬ ਨਾਲ ਗੱਲ ਕਰਦਾ, ਤੂੰ ਉਦੋਂ ਵਿੱਚ ਪਹਿਲਾਂ ਫਾਨਾ ਜਾ ਖੜਾ ਉੱਥੇ। ਹੁਣ ਜਦੋਂ ਤੈਨੂੰ ਜੋ ਗੱਲਬਾਤ ਨਹੀਂ ਕਰਨੀ ਆਈ ਚੱਜ ਨਾਲ, ਮੈਨੂੰ ਤਾਂ ਕਰ ਲੈਣਾ ਨਾ ਆੜਤੀਏ ਨਾਲ। ਹੁਣ ਤੱਕ ਤੂੰ ਹੀ ਨਹੀਂ ਮੂਹਰੇ ਲਾਇਆ ਹੋਇਆ ਤੀਗਾ, ਉਹ ਕਦੋਂ ਦਾ ਖੜਿਆ ਤੀਗਾ? ਆਹ ਪਿਛਲੇ ਸਾਲ ਦੇ ਵੀ ਨਹੀਂ ਕਟਾਏ ਹੋਏ ਅਗਲੇ ਨੂੰ, ਹੁਣ ਸਾਰਾ ਨਿਬੇੜ ਕੇ ਆਇਆ। ਚੱਲ ਕੋਈ ਨਹੀਂ, 1,75,000 ਉਹ ਵੀ ਦੇ ਦਿਆਂਗੇ, ਪਰ ਹੁਣ ਪੈਸੇ ਆਪਾਂ ਨੂੰ ਹੱਥ ਬੰਨ ਕੇ ਲੈਣੇ ਪੈਣਗੇ, ਚਾਹੇ ਪੈਰੀਂ ਪੱਗ ਧਰਨੀ ਪਵੇ। ਆਪਦੀ ਧੀ ਤਾਂ ਹੁਣ ਸਹੁਰੇ ਘਰ ਤੋਰਨੀ ਹੈ। ਚੰਗਾ ਤੋਰਦਾ। ਲਾਪ੍ਰੀਤਾ, ਲਾਪ੍ਰੀਤ ਉਹ ਚਾਹ ਦੀ ਕੁੱਟ ਲਿਆ, ਉਹ ਘਰੇ ਨਹੀਂ ਹੈ ਲਾਪ੍ਰੀਤ। ਮੈਂ ਤਾਂ ਆਖਿਆ ਪਹਿਲਾਂ ਸੱਚ ਤੁਹਾਡੇ ਨਾਲ ਹੀ ਗਈ ਹੈ, ਅਤੇ ਤੇਰੇ ਨਾਲ ਨਹੀਂ ਸੀ ਗਈ ਉਹ। ਮੇਰੇ ਨਾਲ ਕਿੱਥੋਂ ਭਾਗੀ, ਮੈਂ ਇਕੱਲਾ ਤਾਂ ਗਿਆ। ਉਹ ਰੱਬਾ ਮੇਰਿਆ, ਮੈਂ ਕਦੋਂ ਦਾ ਇੱਥੇ ਆਸੇ ਪਾਸੇ ਝਾਕੀ ਜਾਂਦਾ, ਮੇਰੇ ਦਿਮਾਗ 'ਚ ਨਹੀਂ, ਹੁਣ ਵੀ ਨਹੀਂ ਮੇਰੇ ਤਾਂ ਦਿਮਾਗ 'ਚ ਆਈ ਵੀ ਤੂੰ ਇਕੱਲਾ ਆ ਗਿਆ। ਲਾਪ੍ਰੀਤ ਗਈ ਕਿੱਥੇ ਫਿਰ? ਕਦੋਂ ਦੀ ਗਈ ਹੈ? ਉਹਨੂੰ ਤਾਂ ਕਿੰਨਾ ਚਿਰ ਹੋ ਗਿਆ, ਮੈਨੂੰ ਤਾਂ ਵੀ ਤੇਰੇ ਨਾਲ ਹੀ ਗਈ ਹੋਈ ਹੈ ਕਿਤੇ। ਚੱਲ ਕੋਈ ਨਾ, ਫਿਰ ਉਹ ਜੱਸੀ ਕੇ ਭਾਗੀ ਹੋਣੀ, ਉਹੀ ਫਿਰਦੀ ਰਹਿੰਦੀ, ਹੇਲੀਆਂ ਦਿੰਦੀ, ਨਾਲ ਲੈ ਗਈ ਹੋਣੀ ਕਿਸੇ ਪਾਸੇ ਵੀ ਆਜ ਚੱਲੀਏ। ਜੱਸੀ ਕੇ ਭਾਗੀ ਹੋ ਉਹ ਲਾਪ੍ਰੀਤ ਤਾਂ ਜੱਸੀ ਕੇ ਇੰਨਾ ਉਹ ਹੀ ਨਹੀਂ ਜਾਂਦੀ, ਉਹ ਤਾਂ ਜੇ ਜਾਂਦੀ ਹੈ ਤਾਂ ਬਿੰਦ ਝੱਟ ਜਾਂਦੀ ਹੈ। ਉਹ ਤਾਂ ਹੋ ਗਏ 2-2.5 ਘੰਟੇ। 2-2.5 ਘੰਟੇ? ਮੈਨੂੰ ਤਾਂ ਸਮਝ ਨਹੀਂ ਆਉਂਦੀ ਐਂ ਕਿੱਥੇ ਭਾਗੀ, ਨਾ ਕਿਸੇ ਨੂੰ ਦੱਸ ਕੇ ਗਈ। ਤੂੰ ਵੀਰੇ ਦੁਬਾਰੇ ਲਾ ਕੇ ਦੇਖ ਲੈ ਫੋਨ, ਕਿਤੇ ਚੱਕ ਕੇ ਲਵੇ। ਭਾਵੇਂ 3600 ਵਾਰੀ ਤਾਂ ਫੋਨ ਲਾ ਲਿਆ, ਜੇ ਚੱਕਣਾ ਹੁੰਦਾ ਪਹਿਲੀ ਵਾਰ 'ਚ ਚੱਕ ਲੈਂਦੀ, ਜਾਣ ਕੇ ਨਹੀਂ ਚੱਕਦੀ। ਹੁਣ ਮੈਨੂੰ ਪਤਾ ਉਹਦਾ। ਤੈਨੂੰ ਪਤਾ? ਜੇ ਤੈਨੂੰ ਪਤਾ ਫਿਰ ਤੂੰ ਦੱਸਦਾ ਕਿਉਂ ਨਹੀਂ ਕਿੱਥੇ ਗਈ ਹੈ? ਖੜ ਜਾ ਬਾਪੂ, ਉਰੀ ਆਊਗੀ, ਜਾਂਦੀ ਕਿਤੇ ਨਹੀਂ ਉਹ। ਫਿਰ ਸਾਨੂੰ ਤਾਂ ਦੱਸ ਦੇ ਵੀਰੇ ਕਿੱਥੇ ਗਈ ਹੈ, ਸਾਨੂੰ ਵੀ ਟੈਨਸ਼ਨ 'ਚ ਪਾ ਰੱਖਿਆ ਤੂੰ। ਟੈਨਸ਼ਨ ਨਾ ਲਓ, ਮੈਨੂੰ ਪਤਾ ਹੀ ਆ ਕਿੱਥੇ ਗਈ ਹੈ। ਹੈਂ, ਕਮਾਲ ਦੀ ਗੱਲ ਹੈ, ਫਿਰ ਇਹਦਾ ਮਤਲਬ ਤੈਂ ਭੇਜੀ ਹੈ? ਉਹ ਕਾਹਨੂੰ ਭੇਜੀ ਆ, ਮੈਂ ਤਾਂ ਰੋਕਦਾ ਸੀ ਪਰ ਉਹ ਟਲਦੀ ਨਹੀਂ। ਲੈ ਆ ਹੁੰਦੀ ਹੈ ਤਾਂ। ਇਹ ਕਿੱਧਰੋਂ ਆ ਰਹੀ? ਭਾਈ ਤੂੰ ਕਿੱਥੇ ਗਈ ਸੀ, ਕਿਹੜੇ ਵੇਲੇ ਹੋ ਗਏ ਸਾਨੂੰ ਡਿੱਕੀ ਜਾਂਦਿਆਂ ਨੂੰ? ਸਵੇਰ ਦੇ ਭਾਬੀ ਅਸੀਂ ਡਿੱਕੀ ਇਹਨੇ, ਦੱਸ ਕੇ ਦਵਾ ਗਈ ਜਾਂਦੀ ਕਿੱਥੇ ਗਈ ਸੀ ਤੂੰ, ਹੁਣ ਬੋਲ ਵੀ ਪੈ। ਦੱਸ ਇਹਨਾਂ ਨੂੰ ਕਿੱਥੇ ਗਈ ਤੀ। ਦੱਸਦੀ ਹਾਂ, ਸਬਰ ਰੱਖੋ, ਪਹਿਲਾਂ ਮੰਮੀ ਨੂੰ ਬੁਲਾਓ। ਮੰਮੀ ਕਿੱਥੇ ਨੇ? ਪੁੱਛੀ ਤਾਂ ਤੈਨੂੰ ਅਸੀਂ ਜਾਣਿਆ ਵੀ ਕਿੱਥੇ ਗਈਆਂ। ਨਾਲੇ ਬਿਮਾਰ ਹੈ ਭਾਈ ਉਹ ਕਿੱਥੋਂ ਉੱਠ ਕੇ ਆਊਗੀ? ਕੀ ਗੱਲ ਹੈ, ਕਿੱਥੇ ਗਈ ਸੀ? ਤੁਸੀਂ ਮੰਮੀ ਨੂੰ ਬੁਲਾਓ ਤਾਂ ਸਹੀ। ਤੂੰ ਸਾਨੂੰ ਤਾਂ ਦੱਸ ਦੇ ਵੀ ਗਈ ਕਿੱਥੇ ਦੀ, ਘੱਟੋ ਘੱਟ ਕਿਸੇ ਨੂੰ 4 ਜਣਿਆਂ 'ਚੋਂ 1 ਜਣੇ ਤਾਂ ਦੱਸ ਕੇ ਵਗ ਜਾਂਦੀ ਵੀ ਮੈਂ ਜਾਨੀ ਆ। ਮੰਮੀ, ਮੰਮੀ, ਮਾਂ, ਸਾਨੂੰ ਤਾਂ ਨਹੀਂ ਦੱਸਣਾ। ਮਾਂ ਹੀ ਮਾੜਾ ਜਾ ਬਹਿ ਜਾ, ਉਰਾ ਜਾ, ਬਹਿ ਜਾ। ਹੁਣ ਤਾਂ ਦੱਸ ਦੇ ਕਿੱਥੇ ਗਈ ਤੀ। ਮੰਮੀ, ਮੈਂ ਤੁਹਾਨੂੰ ਕਿਹਾ ਸੀ ਨਾ ਸਾਰਾ ਕੁਛ ਠੀਕ ਹੋ ਜੂਗਾ, ਤੁਹਾਨੂੰ ਇਹੀ ਟੈਨਸ਼ਨ ਸੀ ਨਾ ਵੀ ਆਪਾਂ ਪੈਸਿਆਂ ਦਾ ਹੀਲਾ ਕਿੱਥੋਂ ਕਰਾਂਗੇ, ਪ੍ਰੀਤ ਦੀ ਸੱਸ ਨੂੰ ਪੈਸੇ ਕੌਣ ਦਊਗਾ ਤੇ ਪ੍ਰੀਤ ਨੂੰ ਕੌਣ ਲੈ ਕੇ ਜਾਊਗਾ।
आ फड़ो पूरा 3 लाख रुपया। हो गया प्रबंध? हाँ जी मम्मी हो गया। हुण तुसी छेती तो छेती ना आपदे जवाई राजा नूं फोन कर दो वरिंदर नूं तां कि वो आके छेती तो छेती प्रीत नूं लै जाए। ओ भाई तू एडा भार है कित्थों चक्या? बापू जी पैसों का हीला भावे मैं कितों मर्जी किया हो करता दिता ना थोड़े तो होया भी नहीं किसी तो। हुण तुसी देरी ना लाओ प्रीत की सस नूं फोन करो ता कि वो आके प्रीत नूं इत्थों लै जाण। पर फिर भी पुत तू कितों हीला वसीला कीता पैसों का? तेनू पुछी जांदी आ मां दस दे कित्थों लियाईआं पैसे। ये 3 लाख रुपया ना मैं आपदे पिंडों लैके आई हाँ। पिंडों? ओ सॉरी है तू आपदे पेक्यां नूं क्यों तंग किया पैसे पिछे? मैं तेनू की कहती लवप्रीत भी तू नहीं जाना उही काम कर दिया ना फिर। बापू जी मैं तंग नहीं किया है। होर ओ ना जीरी तुल गई उन्हां दी ते आरती नाल हिसाब किताब भी हो गया। मैं अपनी माँ नूं कहा तां मेरे भरा ने पहली बार छां करती भी तू पैसे लै जा चल कोई ना प्रीत दा घर वसना जरूरी है। फिर तू हाथ धारे कह के लिया पुत्त? हाँ हाँ दस पुत। तुसी कदों के तक मम्मी तो सारे गल्लां लुको के रखोगे? सच सच क्यों नहीं दस देंदे? बस कर तू जिहड़ी गल हैगी उहनूं उत्थे रहण दे। मम्मी हाँ लवप्रीत असी ना थोड़े तक गल लुको के रखी सी पहला। मैं चाहनी हाँ भी जो सारिया गल्ला थोड़े सामने आई गई तो फिर यह गल भी आ जानी चाहिए है। इस गल का हले तक सिर्फ मेरे भरा नहीं पता उन्हें फिर भी मैनू 3 लाख रुपया दिता। हाँ मेरे भरा सिर्फ ये पता भी थोनू इस गल का पता ना मम्मी भी जेड़ा 5 लाख रुपया मेरे माँ प्यो फड़ा के गए सी वो तारी ने वापस करता सी। पर थोनू ये तो नहीं ना पता भी जेडे प्रीत 3 लाख रुपये लेके आई सी वो कित्थे आ? नहीं किथे मम्मी ये उही 3 लाख रुपया तारी ने ना मेरे डैडी नूं फड़ाता सी। मेरे माँ प्यो ने ना आड़ती का 3 लाख रुपया देना सी। तारी ने उन्होंने पैसे देते सी भी तुसी आड़ती का हिसाब किताब कर दो। थोनू इस गल का पता नहीं सीगा ते फिर चाचू बना लिया कुड़िए कोई नहीं। अच्छा ते मेरा ही 3 लाख मैनू ढोंग करके मोड़न लगी है तू? ढोंग करके नहीं मम्मी मोड़न लगी मैं सिर्फ इस करके मोड़न लगी हाँ ताकि प्रीत का घर वस दे। नाले थोड़ी यह जी हालत ना मेरे तो वेखी नहीं जाती पिछले 2-3 दिनों तो वेख रही हाँ तुसी सौ भी नहीं रहे ते कुछ खा भी नहीं रहे। नहीं मेरी हालत नू सेट खूच मेरा ही 3 लाख मेरे घरों चोरी करवा के मैनू ही वापस मोड़ के मैनू ड्रामे करके दस दी है। चोरी मैं नहीं सी करवाई मम्मी तारी ने आपदी मर्जी नाल दिता सी। तारी मूँह ते बैठा पुछ लो। जे 5 लाख तू चोरी करवा सकती है ते मेरा 3 लाख नहीं चोरी करवा सकती? पर 5 लाख भी मैं नहीं चोरी करवाया बापू दी ते तारी दी राय सीगी भी आपां 5 लाख रुपये वापस कर दिंदे आ। बापू ते तारी तेरे तो भज्जे होए नहीं जो तू कहा होना ना इन्हां नूं इन्हां ने उही कीता। ओ चुप कर जा असीं इहदे कहे तो कुछ नहीं करदे ते आ 3 लाख जिहड़ा कुड़ी तो चोरी कराया वह भी असीं कराया हो। अच्छा ते आ 3 लाख रुपया मेरा ते मेरी धी दा मैनू ही चोरी करके मैनू ही वापस कर रही है ते मैं तेरा सान मन्नी जानी है मैं तू अपने पेक्यां तो मैनू 3 लाख रुपया लिया के दिता। देख ला प्रीत मैं चाहे मरा चाहे जीवा पर यह गल तो क्लीयर हो ही गई भी ये 3 लाख रुपया मेरा है जेड़ा तू चोरी करवाया सी। ते नाले मेरी गल सुनो जे 3 लाख रुपया तुसी चोरी करवाउणा ही सी तां मेरा मैनू वापस कर दिंदे ओदे पेके पंजाउण दी की लोड़ सी? ओए इहने करवाया असी तां नहीं करवाया सानू की पता भी इह पैसे तैथों मंगवाए ने। ढोंगी बंदा किधर नू गल लै गया? मैं 3 लाख चोरी करवाया चोरी 8 लाख तुसी कीता सी। तुसी ने की लैणा 8 तों की लैणा 3 तों? तैनू तेरा 3 वापस मिलदा ना तू आपदे घरे जा। नाले कमाल है मैं तो ता वापस लेके आई हूँ भी प्रीत का घर वस दे उल्टा तुसी मेनू ही कही जांदे हो मम्मी। ये मेरी गल सुन जिन्ना तू सच बोलदी है ना एदे सच कित्थे हाजमी आउंदा है सच नूं तेने पैरां च रोलता हुण किहने कदर करती तेरी सच्चाई दी? मैं पैरां च रोलता सच नूं? आ की है इहने सच तां दस्सिया सारे घर दे रल के मेरे नाल ड्रामे खेडदे आ ते सच नूं मैं पैरां च रोलदी आ। इन्ना उच्ची क्यों बोलदी है तू पहली बीमार है कमाल है बीमार है
किथे आ देख ला नाल दी नाल 3 लाख रुपया आ गया बुड़कण लग गई देख ला चेहरा किवें हो गया हुण नाल दी नाल मां तू लापरी नूं पुट्ठा सिद्धा ना बोल उने चोरी नहीं करवाए चोरी असी करे थी नाले मेरे ते बापू दी स्कीम थी इह ओ तैनू पता है भी लापरी दे प्यो दा दिल दा ऑपरेशन होया ओ बेचारा कित्थों चले तूं नूं उत्तों तुन नहीं जानी पैसे दे पैसे दे मैं ते बापू नूं सोचा भी घरे 3 लाख रुपया पिया वो क्यों करजे की मार थले आवे क्यों आड़ती का ब्याज भरे असी तां करके 3 लाख रुपया चक के वो प्यो नूं दे आए पर अफसोस की गल तो यह है भी हुण लापरी तो उत्थों 3 लाख रुपया फड़ के क्यों ले आई दुबारे जब फड़ के ले आई पैसे फिर की होया सान करता मेरे ते ना मेरे पैसे सी मैनू लिया के देते आया बड़ा रन दा हमैती मेरी गल सुन लै ओ 5 लाख भी मैं लैके सा लूंगी जिहड़ा दत्ता तू इहदे प्यो नूं मां फिर की हो गया तेरा 3 लाख तैनूं मिलता गया मिल गया मैं तां कर करके तां लिया इह तां मेरियां टाइम सिर अखां खुल गईआं जे रब मैनूं ना है ना बीमार करदा तां मेरा 3 लाख रुपया ਇਹ ਵੀ ਨਹੀਂ ਸੀ ਮੈਨੂੰ ਮਿਲਣਾ ਉਹ ਚੱਲ ਚੰਗਾ ਹੁਣ ਬਿਮਾਰ ਨਾ ਹੋ ਜੀ ਦੁਬਾਰੇ ਹੁਣ ਤਾਂ 3 ਲੱਖ ਮਿਲ ਗਿਆ ਕੁੜੀ ਨੂੰ ਫੜਾ ਤੇ ਇਹਨੂੰ ਘਰੇ ਤੋਰੀਏ ਮੈਨੂੰ ਕਿਸੇ ਨਾਲ ਕੋਈ ਰੌਲਾ ਰਵਦਾ ਨਹੀਂ ਹੈਗਾ ਨਾ ਮੈਨੂੰ ਕਿਸੇ ਨਾਲ ਕੋਈ ਮਤਲਬ ਹੈ ਮੈਂ ਪੈਸੇ ਸਿਰਫ ਤਾਂ ਵਾਪਸ ਲੈ ਕੇ ਆਈ ਹਾਂ ਤਾਂ ਕਿ ਪ੍ਰੀਤ ਆਪਣੇ ਘਰੇ ਜਾ ਸਕੇ ਤੁਹਾਡੇ ਵਾਸਤੇ ਨਹੀਂ ਲੈ ਕੇ ਆਈ ਮੈਂ ਚੰਗਾ ਕੀਤਾ ਇਹ ਵਾਹਿਗੁਰੂ ਨੂੰ ਪਤਾ ਕੋਈ ਮੇਰਾ ਗੁਣ ਪਾਵੇ ਨਾ ਪਾਵੇ ਤਾਰੀ ਵਰਿੰਦਰ ਨੂੰ ਫੋਨ ਕਰ ਦਿਓ ਤਾਂ ਕਿ ਉਹ ਪ੍ਰੀਤ ਨੂੰ ਆ ਕੇ ਲੈ ਜਾ ਸਕੇ ਕਰ ਲਓ ਸਾਰੇ ਟੱਬਰ ਜਿੰਨੀਆਂ ਮੇਰੇ ਨਾਲ ਨਾ ਧੋਖੇਬਾਜ਼ੀਆਂ ਤੁਸੀਂ ਕਰਨੀਆਂ ਡਰਾਮੇ ਕਰਨੇ ਨੇ ਦੇਖੀ ਸਿੰਘ ਓਏ ਅਸੀਂ ਤਾਂ ਤੇਰੇ ਮਗਰੋਂ ਲੱਗਦੇ ਹਾਂ ਪਹਿਲਾਂ ਤਾਂ ਛਿੰਜੜੀ ਤੂੰ ਛੇੜਦੀ ਹੈ ਤੂੰ ਤਾਂ ਚੁੱਪ ਹੀ ਕਰ ਚੁੱਪ ਹੀ ਕਰ ਹੈਲੋ ਵਰਿੰਦਰ ਕਿੱਥੇ ਆ ਬਾਈ ਅੱਛਾ ਆ ਕੇ ਜਾਈ ਘਰੇ ਕੰਮ ਆ ਮੜਾ ਜਾ ਨਾ ਜੀ ਆ ਜਾ ਹਾਂ ਹਾਂ ਘਰੀ ਹਾਂ ਮੈਂ ਠੀਕ ਹੈ ਕਹਿ ਦਿੰਦਾ ਵੀ ਕੰਮ ਬਣ ਗਿਆ ਤੇਰਾ ਫਿਰ ਉਹ ਛੇਤੀ ਆ ਜਾਂਦਾ ਉਰੇ ਆ ਇਹਨੂੰ ਦੱਸ ਦਾਂਗੇ ਉਹ 6 ਮੰਗਦੇ ਨੇ ਕਹਿਣਾ ਤਾਂ ਪਊਗਾ ਵੀ 3 ਆ ਚੱਲ ਕੋਈ ਨਹੀਂ ਉਰੇ ਇਹਨੂੰ ਸਮਝਾ ਦਾਂਗੇ ਉਹ ਸਮਝ ਜੂਗਾ ਸਿਆਣਾ ਉਹ ਛੇਕ ਹੀ ਸਾਡੇ ਦਰਖਤਾਂ ਨਾਲ ਲੱਗਦੇ ਨੇ ਇਹਦੀ ਮਾਂ ਨੇ ਤਾਂ ਬੂਥਾ ਅੱਡ ਰੱਖਿਆ ਜਿਵੇਂ ਤੈਂ ਅੱਡ ਰੱਖਿਆ 5 ਲੱਖ ਨੂੰ ਵੀ ਮੈਨੂੰ ਲਿਆ ਕੇ ਦੇਵੇ ਪੈਸੇ ਪੇਕਿਆਂ ਤੋਂ ਕਿਵੇਂ ਭੌਂਕਦਾ ਹੁਣ ਮੈਂ ਨਾ ਭੌਂਕਾਂ ਹੋਰ ਕੀ ਕਰਾਂ ਉਹ ਸ਼ਰਮ ਕਰ ਲਾ ਮਾਂ ਹੁਣ ਤੈਨੂੰ 3 ਲੱਖ ਲਿਆ ਕੇ ਦੇਤਾ ਤੇਰਾ ਡੰਗਾ ਲੈ ਗਿਆ ਨਾ ਤੇਰੀ ਧੀ ਬਸ ਜੂ ਹੁਣ ਤਾਂ ਟਿਕ ਜਾ ਹਜੇ ਵੀ ਨਹੀਂ ਹਟਦੀ ਤੂੰ ਮੂੰਹ ਨਾ ਰੰਗਾ ਲੈ ਮੇਰੇ ਤੋਂ ਲੱਗੀ ਸਮਝ ਚੰਗੀ ਬਣ ਦੀ ਮਾਰੀ ਸਾਰਾ ਕੁਛ ਕਰਦੀ ਹੈ ਬੇ ਸੱਪ ਵੀ ਮਰ ਜੇ ਅਤੇ ਲਾਠੀ ਵੀ ਨਾ ਟੁੱਟੇ ਇਹ ਜਿਹੜੇ ਡਰਾਮੇ ਉਹ ਕਰਦੀ ਫਿਰਦੀ ਹੈ ਨਾ ਮੈਂ ਸਭ ਸਮਝਦੀ ਹਾਂ ਨਾਲੇ ਇੱਕ ਗੱਲ ਹੋਰ ਦਵਾਈ ਬੰਦ ਹੈ ਮੇਰੀ ਅੱਜ ਤੋਂ ਮੇਰੀ ਧੀ ਆਪਣੇ ਘਰ ਜਾਊਂਗੀ ਮੈਂ ਠੀਕ ਹਾਂ ਆਏ ਵੱਡੇ ਡਰਾਮੇ ਕਰਨ ਵਾਲੇ ਆ ਜਾ ਕੁੜੀਏ ਅੰਦਰ ਸਭ ਤੋਂ ਵੱਡੀ ਡਰਾਮੇ ਵਾਸਤਾ ਤੂੰ ਹੈ ਮਿੰਟਾਂ 'ਚ ਕਿਧਰੀ ਗਿਆ ਡਿਪਰੈਸ਼ਨ ਡਿਪਰੂਸ਼ਨ ਜ਼ਿਆਦਾ ਵੀਰੇ ਮੈਨੂੰ ਵੀ ਬਾਹਲਾ ਦੁੱਖ ਹੈ ਇਸ ਗੱਲ ਦਾ ਵੀ ਭਾਬੀ ਨੇ ਮੇਰੇ ਖਾਤਰ ਕੀ ਕੁਛ ਕੀਤਾ ਵੀ ਇਹਦਾ ਘਰ ਵੱਸ ਜੇ ਪਰ ਬੇਬੇ ਨੂੰ ਫਿਰ ਨਹੀਂ ਅਕਲ ਆਈ ਇਹਨੂੰ ਸਾਰੀ ਉਮਰ ਨਹੀਂ ਆਉਂਦੀ ਬਾਈ ਇਹ ਪੈਸੇ ਦੀ ਪੁੱਤ ਹੈ ਕਿਸੇ ਦੀ ਕੁਛ ਨਹੀਂ ਹੈਗੀ ਇਹ ਉਹ ਪੈਸੇ ਦੀ ਪੁੱਤ ਹੈ ਡਰਾਮੇਬਾਜ਼ ਵੀ ਹੈ ਆਹ ਹੁਣ ਘੰਟਾ ਪਹਿਲਾਂ ਦੇਖਦਾ ਕਿਵੇਂ ਦੰਦਣਾ ਪਾਉਂਦੀ ਸੀ ਆਹ ਹੁਣ ਚੰਗੀ ਭਲੀ ਹੈ ਐਂ ਲੱਗਦਾ ਸੀ ਜਿਵੇਂ ਹੁਣੀ ਸਾਹ ਨਿਕਲੇ ਦੇ ਤਾਂ ਜਾਂ ਵਗ ਜਾ ਹੁਣ ਬਿਲਕੂਗੀ ਅੰਦਰ ਵਗ ਜਾ ਤੂੰ ਕਰਤਾ ਵਰਿੰਦਰ ਨੂੰ ਫੋਨ ਨਾਲੇ ਆਉਂਦਾ ਹੋ ਤਿਆਰ ਹੋ ਜਾ ਤੂੰ ਵੀ ਉਹ ਬਾਪੂ ਯਾਰ ਸਮਝਾ ਲਿਆ ਕਰ ਇਹਨੂੰ ਉਹ ਕੀ ਸਮਝਾਵਾਂ ਮੇਰੀ ਤਾਂ ਜ਼ਿੰਦਗੀ ਅੱਧੀ ਰਹਿ ਗਈ ਮੈਂ ਤਾਂ ਨਰਕਾਂ 'ਚ ਫਸਿਆ ਵਾ ਜਿੱਦਣ ਦੀ ਇਹ ਲਿਆਂਦੀ ਹੈ ਤਾਰੀ ਪ੍ਰੀਤ ਆ ਗਿਆ ਵਰਿੰਦਰ ਹੋਰ ਕੀ ਹਾਲ ਬਈ ਠੀਕ ਹੋ ਵਧੀਆ ਵਧੀਆ ਮੰਮੀ ਪ੍ਰੀਤ ਬਹਿ ਜਾ ਬਾਈ ਕਿਵੇਂ ਬਈ ਕੀ ਕੰਮ ਪੈ ਗਿਆ ਸੀਗਾ ਉਹ ਕੁਛ ਨਹੀਂ ਵਰਿੰਦਰ ਕੰਮ ਤਾਂ ਕੁਛ ਨਹੀਂ ਯਾਰ ਬਸ ਮੈਂ ਤੈਨੂੰ ਇਹ ਕਹਿੰਦਾ ਸੀ ਵੀ ਤੂੰ ਪ੍ਰੀਤ ਨੂੰ ਲੈ ਜਾ ਮੰਮੀ ਲਾ ਪ੍ਰੀਤ ਹੋਰ ਮੇਰੀ ਗੱਲ ਸੁਣ ਮੈਂ ਤਾਂ ਕੱਲ੍ਹ ਵੀ ਲੈਣ ਆਇਆ ਸੀ ਬਈ ਪਰ ਮੈਨੂੰ ਲੱਗਦਾ ਤੁਸੀਂ ਨਾ ਮੰਮੀ ਨੇ ਦਵਾਈ ਦਵਾਉਣ ਗਏ ਸੀਗੇ ਹਾਂ ਹਾਂ ਕੱਲ੍ਹ ਮੈਂ ਦਵਾਈ ਦਵਾਉਣ ਜਾ ਰਿਹਾ ਸੀਗਾ ਨਹੀਂ ਤਾਂ ਬਈ ਮੈਂ ਕੱਲ ਹੀ ਲੈ ਜਾਂਦਾ ਮੈਂ ਪ੍ਰੀਤ ਨੂੰ ਕਿਹਾ ਵੀ ਸੀ ਵੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਹੋਰ ਠੀਕ ਹੋ ਤਾਰੀ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਬੇ ਵਰਿੰਦਰ ਕੱਲ ਆਇਆ ਸੀ ਉਹ ਤਾਂ ਮੰਮੀ ਮੈਂ ਜਾਣ ਕੇ ਨਹੀਂ ਗਈ ਕਿਉਂਕਿ
मम्मी ने कहा सी ना भी 6 लाख रुपये लेके आयो, मैं कहा जावा के फिर लड़ूगी। लवप्रीत ने मैनू दसता दी माँ उदो आप दवाई लैन गए हुए सी, उदो बाद चो वरिंदर आके मुड़ गया कितने। तैनू दसिया सी, मैनू तो नहीं किसी ने दसिया। मम्मी तुहानू तां नहीं दसिया होना भी तुसी बीमार सी, कादे पिछे मैं टेंशन लेनी है। भैने पानी तो लिया दे वरिंदर नू, नाले चाह धर लो। ਹੋਰ ਬਈ ਕੰਮ ਕਰ ਵਧੀਆ ਚੱਲਦਾ। ਸਤਿ ਸ਼੍ਰੀ ਅਕਾਲ ਬਾਪੂ ਜੀ। ਸਤਿ ਸ਼੍ਰੀ ਅਕਾਲ ਪੁੱਤ, ਆ ਗਿਆ ਤੂੰ? ਹਾਂਜੀ ਹਾਂਜੀ। ਚੱਲ ਹੋਰ ਸਾਰੇ ਠੀਕ ਹੈ? ਹਾਂਜੀ ਸਾਰੇ ਠੀਕ ਸੀਗੇ। ਕੁਰਸੀ ਚੱਕ ਲੈ ਬਾਪੂ। ਮੈਂ ਤਾਂ ਮੰਮੀ ਨਾਲੇ ਮੰਮੀ ਨੂੰ ਵੀ ਕਿਹਾ ਸੀਗਾ ਵੀ ਤੁਸੀਂ ਵੀ ਚੱਲੋ, ਅਸੀਂ ਦੋਨੇ ਵੀ ਪ੍ਰੀਤ ਨੂੰ ਲੈ ਕੇ ਆਵਾਂਗੇ। ਫਿਰ ਤੇਰੀ ਮੰਮੀ ਕੀ ਕਹਿੰਦੀ? ਉਹ ਕਹਿੰਦੇ ਮੈਂ ਕੰਮ ਜਿਹਾ ਪੈ ਗਿਆ ਸੀ ਉਹਨਾਂ ਨੂੰ, ਉਹ ਆਏ ਨਹੀਂ, ਫਿਰ ਮੈਂ ਹੀ ਆ ਗਿਆ। ਚੱਲ ਵਧੀਆ ਕਰ ਲਿਆ ਹੁੰਦਾ ਤਾਂ ਚੰਗਾ ਸੀ। ਹਾਂਜੀ ਹਾਂਜੀ। ਉਹਨੇ ਲਵਪ੍ਰੀਤ ਚਾਹ ਧਰ ਲੈ। ਕੁੜਾ ਲਵਪ੍ਰੀਤ ਅੰਦਰ ਹੀ ਬੈਠੀ ਹੋਣੀ। ਪਰਵਾਹਣਾ ਆਇਆ ਖੜਾ ਤੇ ਉਹਨੂੰ ਅੰਦਰ ਨਹੀਂ ਮਹਾਰਾਣੀ ਨੂੰ ਹਜੇ ਤੱਕ ਪਤਾ ਲੱਗਾ। ਨਹੀਂ ਸੁਣਿਆ ਹੋਣਾ ਮਾਤਾ, ਕੋਈ ਨਾ ਆ ਜਾਂਦੀ ਹੈ। ਇਸ ਤਾਂ ਪੁੱਤ ਤੈਨੂੰ ਐਂ ਬੁਲਾਇਆ ਸੀਗਾ ਵੀ ਤੂੰ ਪ੍ਰੀਤ ਨੂੰ ਲੈ ਜਾ ਤੇ 3 ਲੱਖ ਰੁਪਏ ਦਾ ਇੰਤਜ਼ਾਮ ਕਰ ਲਿਆ ਸੀ। ਬਾਪੂ ਜੀ ਪੈਸਿਆਂ ਦਾ ਹਿੱਲਾ ਕਰਨ ਨੂੰ ਮੈਂ ਕਦੋਂ ਕਿਹਾ ਸੀ? ਮੈਂ ਤਾਂ ਬਸ ਪ੍ਰੀਤ ਨੂੰ ਲੈਣ ਆਇਆ ਸੀ। ਮੈਂ ਤਾਂ ਕੱਲ੍ਹ ਵੀ ਪ੍ਰੀਤ ਨੂੰ ਕਿਹਾ ਸੀ ਵੀ ਨਾਲ ਚੱਲ, ਹੁਣ ਇਹ ਨਹੀਂ ਗਈ, ਇਹਦੀ ਮਰਜ਼ੀ। ਚੱਲ ਕੋਈ ਨਾ ਵਰਿੰਦਰ, ਜੇ ਤੂੰ ਨਹੀਂ ਕਿਹਾ ਤੇਰੀ ਮਾਂ ਨੇ ਤਾਂ ਕਿਹਾ ਸੀ। ਸਾਥੋਂ 6 ਲੱਖ ਦਾ ਇੰਤਜ਼ਾਮ ਤਾਂ ਨਹੀਂ ਹੋਇਆ ਪਰ 3 ਦਾ ਜ਼ਰੂਰ ਹੋ ਗਿਆ। ਬਾਕੀ ਤੁਹਾਡੇ ਪੈਸੇ ਨੇ ਬਾਈ, ਤੁਹਾਡਾ ਹੱਕ ਹੀ ਹੈ। ਲੈ ਬਈ। ਉਹ ਬਾਈ ਮੈਂ ਤੁਹਾਨੂੰ ਕਹੀ ਤਾਂ ਜਾਂਦਾ, ਫਿਰ ਕੀ ਹੋ ਗਿਆ? ਜੇ ਪੈਸਿਆਂ ਦੀ ਲੋੜ ਸੀ ਪ੍ਰੀਤ ਨੇ ਲੈ ਲਿਆ, ਇਹਦੇ 'ਚ ਕਿੱਡੀ ਗੱਲ ਆ? ਆਹ ਵਾਪਸ ਵੂਪਸ ਕਰਨ ਵਾਲਾ ਕੋਈ ਚੱਕਰ ਨਹੀਂ ਬਾਈ। ਬਾਈ ਮੜੀਆਂ ਮੜੀਆਂ ਗੱਲਾਂ ਨਾਲ ਨਾ ਪਰਿਵਾਰਾਂ 'ਚ ਫਰਕ ਪੈ ਜਾਂਦਾ। ਆਹ ਤੁਹਾਡੇ ਪੈਸੇ ਨੇ, ਇਹ ਤੂੰ ਲੈ ਕੇ ਜਾ। ਰਹੀ ਗੱਲ ਬਾਕੀ ਦਾ 3 ਲੱਖ, ਉਹ ਸਾਡੇ ਤੋਂ ਇੰਤਜ਼ਾਮ ਹੋ ਨਹੀਂ ਸਕਿਆ, ਹੌਲੀ ਹੌਲੀ ਕਰ ਦਾਂਗੇ। ਹਾਂ ਪੁੱਤ, ਜਦੋਂ ਲਿਆ 3 ਲੱਖ ਸੀ ਤਾਂ 3 ਲੱਖ ਹੀ ਵਾਪਸ ਦੇਣਾ ਸੀ, 6 ਲੱਖ ਕਿਉਂ ਦੇਣਾ? ਵਰਿੰਦਰ ਆਪ ਸਮਝਦਾਰ ਹੋ ਤਾਰੀ। ਵਰਿੰਦਰ ਸਮਝਦਾਰ, 6 ਲੱਖ ਹੀ ਕਿਹਾ ਸੀ ਵੀ 6 ਲੱਖ ਦਿਓ। ਬਾਪੂ ਜੀ ਕੋਈ ਗੱਲ ਨਹੀਂ, ਮੈਂ ਮੰਮੀ ਨਾਲ ਆਪੇ ਗੱਲ ਕਰ ਲੂੰ। ਠੀਕ ਹੈ ਪੁੱਤ, ਬਸ ਤੂੰ ਹੁਣ ਪਰਦਾ ਢੱਕ ਲਈ, ਸਾਥੋਂ ਤਾਂ ਇੰਤਜ਼ਾਮ ਮਸਾਂ ਹੋਇਆ 3 ਲੱਖ ਰੁਪਏ ਦਾ। ਨਾਲੇ ਬਾਈ ਤੂੰ ਜ਼ਿਆਦਾ ਨਾ ਮੰਮੀ ਨੂੰ ਕੁਛ ਵੀ ਬੋਲੀ, ਦੇਖ ਗਲਤੀ ਹੈ ਜੋ ਉਹਦੀ ਸਜ਼ਾ ਤਾਂ ਸਾਨੂੰ ਮਿਲਣੀ ਹੈ ਤੀ। ਕੋਈ ਨਾ, ਜੇ ਜ਼ਿਆਦਾ ਉਹ ਕਹਿਣ ਲੱਗੇ ਤਾਂ ਅਸੀਂ 3 ਲੱਖ ਹੋਰ ਭਰ ਦਾਂਗੇ। ਆ ਥੋੜ੍ਹਾ ਟਾਈਮ ਹੋਰ ਸਾਨੂੰ ਦਿਓ, ਅਜੀਰੀ ਵੇਚ ਕੇ। ਇਹਦੀ ਕੋਈ ਲੋੜ ਨਹੀਂ ਬਈ। ਪ੍ਰੀਤ ਤੂੰ ਕੱਪੜੇ ਪੈਕ ਕਰ ਲਾ, ਆਪਾਂ ਚੱਲੀਏ ਹੁਣ। ਹਾਂ ਭੈਣੇ, ਪਾਲਾ ਕੱਪੜੇ ਤੋਂ ਵੀ ਤਿਆਰ ਹੋ ਜਾ ਨਾਲੇ। ਲਵਪ੍ਰੀਤ ਨੂੰ ਕਹਿ ਦੇ ਰੋਟੀ ਰੁਟੀ ਬਣਾ ਲਊ ਪ੍ਰਾਹੁਣੇ ਵਾਸਤੇ। ਹਾਂ ਕਹਿ ਦਿੰਦਾ ਕੋਈ ਨਾ, ਗੱਲ ਸਾਰੀ ਸੰਭਾਲ ਲਈ, ਇਹ ਨਾ ਹੋਵੇ ਵੀ ਕਲੇਸ਼ ਘਟਦਾ ਘਟਦਾ ਵੱਧ ਜਾਵੇ। ਉਹ ਕੋਈ ਗੱਲ ਨਹੀਂ, ਮੈਨੂੰ ਪਤਾ ਮੇਰੇ ਮੰਮਾ ਦਾ ਕਿਵੇਂ ਨੇ ਉਹ, ਉਹਦੇ ਬਸ ਗੁੱਸਾ ਜ਼ਿਆਦਾ ਸੀ ਉਹਨਾਂ ਨੂੰ, ਉਹ ਤਾਂ ਬੋਲ ਪਏ ਹੋਣੇ। ਚੰਗਾ ਪ੍ਰੀਤ ਪੁੱਤ। ਠੀਕ ਹੈ ਮੰਮੀ, ਰਾਜੀ ਰਹਿ ਪੁੱਤ। ਚੰਗਾ, ਜੇ ਤੇਰੀ ਸੱਸ ਨੇ ਕੁਛ ਕਿਹਾ ਵੀ ਤਾਂ ਕੋਈ ਲੋੜ ਨਹੀਂ ਤੈਨੂੰ ਜਵਾਬ ਦੇਣ ਦੀ ਮੋਰੇ। ਚੰਗਾ, ਸ਼ੁਕਰ ਹੈ ਵਾਹਿਗੁਰੂ ਮੇਰੀ ਧੀ ਦਾ ਘਰ ਤਾਂ ਵਸ ਗਿਆ, ਨਹੀਂ ਤਾਂ ਉੱਜੜਿਆ ਲੈ। ਦੇਖ ਲੈ ਐਸੀ ਕੁੱਤੇ ਦੀ ਵੱਡੀ ਹੋਈ ਹੈ, ਬਾਹਰ ਨਹੀਂ ਨਿਕਲੀ ਮੇਰੇ ਜਵਾਈ ਆਏ 'ਤੇ। ਜੇ ਕੋਈ ਆਪਦਾ ਹੁੰਦਾ ਤਾਂ ਭੱਜੀ ਨੇ ਫਿਰਨਾ ਸੀ, ਮੰਮੀ ਆ ਲਿਆ ਵਾਂ, ਡੈਡੀ ਆ ਲਿਆ ਵਾਂ। ਕੋਈ ਨਹੀਂ, ਇਹਨੂੰ ਤਾਂ ਧਨੇਸਰੀ ਮੈਂ ਦਿੰਦੀ ਹਾਂ।